ਜੀ ਸਤਿ ਸ਼੍ਰੀ ਅਕਾਲ ਜੀ। ਨਿੰਮਾ ਵੋਲਟ ਖੰਨਾ ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਰੈਂਕ ਦੀ ਤੇ ਜਿਹੜਾ ਕੰਪਲੀਟ ਇੰਜਨ ਹੁੰਦਾ ਕਿ ਹਾਂਜੀ ਕਈ ਵਾਰ ਕੀ ਹੁੰਦਾ ਕਿ ਬਹੁਤ ਸਾਰੇ ਵੀਰ ਭਰਾ ਕਹਿੰਦੇ ਨੇ ਕਿ ਪਹਿਲਾਂ ਇੰਜਨ ਕਿਰਾਏ ਦੀ ਕਿ ਹਾਂਜੀ ਉਹ 'ਤੇ ਖਰਚਾ ਘੱਟ ਆਇਆ ਦੀ। ਜਿਵੇਂ ਹੁਣ ਆਪਣੇ ਕੋਲ ਇੱਕ ਵੀਰ ਨੇ ਪਹਿਲਾਂ ਇੰਜਨ ਕਰਾ ਕੇ ਲੈ ਕੇ ਗਿਆ ਦੀ ਤੇ ਉਹ ਤੋਂ ਬਾਅਦ ਇੱਕ ਮੋਟਰਸਾਈਕਲ ਹੋਰ ਲੈ ਕੇ ਆਇਆ ਦੀ। ਉਹ ਜਿਹੜਾ ਉਹਨਾਂ ਦਾ ਪਹਿਲਾਂ ਖਰਾਦ ਦਾ ਕੰਮ ਹੋਇਆ ਦੀ ਉਹਨਾਂ ਦਾ 1000 ਕੁ ਰੁਪਈਆ ਲੱਗਿਆ ਦੀ ਤੇ ਐਤਕੀ ਉਹਨਾਂ ਦਾ ਰੁਪਈਆ 1000 ਤੋਂ ਉੱਪਰ ਲੱਗ ਗਿਆ। ਐਤਕੀ ਉਹਨਾਂ ਦਾ ਲੱਗ ਗਿਆ 3500 4000 ਦੇ ਗੇੜ 'ਚ ਟੋਟਲ ਖਰਚਾ ਆ ਗਿਆ ਖਰਾਦ ਦਾ। ਉਹ ਕਿੱਦਾਂ ਆ ਆਪਾਂ ਉਹਦੀ ਗੱਲਬਾਤ ਕਰਨ ਜਾ ਰਹੇ ਹਾਂ। ਜਿਵੇਂ ਕਿ ਉਦੋਂ ਉਹਨਾਂ ਦੇ ਕੋਈ ਪਿੰਨ ਨਹੀਂ ਤੀ ਪਈ, ਕੋਈ ਕੁਛ ਹੋਰ ਨਹੀਂ ਤੀ, ਉਦੋਂ ਉਹਨਾਂ ਦਾ ਖਰਚਾ ਘੱਟ ਆ ਗਿਆ ਦੀ। ਇਹਦੇ ਵਿੱਚ 2600 ਦੀ ਤਾਂ ਇਹ ਕਰੰਕ ਦੀ ਕਿੱਟੇ ਪੈ ਗਈ ਆ ਕਨੈਕਟਿੰਗ ਰੋਡ ਵਾਲੀ ਤੇ ਇਹ ਖਰਚਾ ਵੱਧ ਗਿਆ ਕਿਉਂਕਿ ਇਹ ਉਹਨਾਂ ਦੇ ਮੋਟਰਸਾਈਕਲ ਦੇ ਪਟਾਕੇ ਮਰਾਉਂਦੇ ਰਹੇ ਨੇ, ਉਹਨਾਂ ਨੂੰ ਖੁਦ ਦੱਸਿਆ ਦੀ। ਤੇ ਆ ਤੁਸੀਂ ਦੇਖ ਸਕਦੇ ਹੋ ਕਿ ਹਾਂਜੀ ਪੈਨ ਕਿੱਦਾਂ ਕੱਟੀ ਪਈ ਆ। ਤੇ ਉਹ ਤੋਂ ਬਾਅਦ ਦੀ ਗੱਲ ਕਰੀਏ ਕਿ ਹਾਂਜੀ ਬੋਰਿੰਗ ਵਗੈਰਾ ਹੈੱਡ ਵਗੈਰਾ ਤੇ ਹੋਰ ਇੱਦਾਂ ਦੇ 2-4 ਨਟ ਸਲਿੱਪ ਦੀ ਉਹਦੇ 'ਤੇ ਖਰਚਾ ਆ ਗਿਆ। ਜੇ ਮੋਟਰਸਾਈਕਲ ਸਾਫ਼ ਹੁੰਦਾ, ਮਤਲਬ ਮੋਟਰਸਾਈਕਲ ਦੀ ਕਰੈਂਕ ਵਗੈਰਾ ਪਟਾਕੇ ਨਹੀਂ ਮਰਾਏ ਹੁੰਦੇ ਜਾਂ ਜ਼ਿਆਦਾ ਸੁੱਕੀ ਨਹੀਂ ਚੱਲੀ ਹੁੰਦੀ, ਹਲਕੀ ਫੁਲਕੀ ਆਵਾਜ਼ ਹੁੰਦੀ ਆ, ਤਾਂ ਉਹਦੇ ਵਿੱਚ ਤੁਹਾਡਾ 1000 ਤੋਂ ਵੀ ਥੱਲੇ ਸਰ ਜਾਂਦਾ। ਜੇਕਰ ਇੱਦਾਂ ਕੰਡੀਸ਼ਨ ਦੇ ਉੱਤੇ ਡਿਪੈਂਡ ਕਰਦਾ ਕਿ ਕਿੱਦਾਂ। ਹੁਣ ਇਹਦੇ 'ਤੇ 3000 ਦਾ ਗੇਟ ਤੱਕ ਲਈ ਕਰੰਕ ਦਾ ਹੀ ਬਿੱਲ ਬਣ ਜਾਂਦਾ। ਇਹ ਹੁੰਦਾ ਕਿ ਹਾਂਜੀ ਆਪਾਂ ਇਹ ਉਹ ਵੀਰ ਭਰਾਵਾਂ ਲਈ ਵੀਡੀਓ ਪਾਈ ਹੈ ਜਿਨ੍ਹਾਂ ਨੇ ਆਪਾਂ ਨੂੰ ਫੋਨ ਕਰੇ ਦੀ। ਕਮੈਂਟ ਦੇ ਵਿੱਚ ਵੀ ਬਹੁਤ ਸਾਰੇ ਵੀਰ ਭਰਾਵਾਂ ਨੇ ਪੁੱਛਦੇ ਰਹਿੰਦੇ ਨੇ ਕਿ ਕਰੰਕ ਦੇ ਵੀਡੀਓ ਬਣਾਇਓ, ਕੀ ਖਰਚਾ ਆਉਂਦਾ ਜੇ ਇਕੱਲੀ ਰਿਪੇਅਰ ਕਰਾਈਏ। ਤੇ ਹਾਂਜੀ ਇਹ ਉਹ ਵੀਰ ਨਾਲੇ ਉਹਨਾਂ ਲਈ ਆ ਤੇ ਨਾਲੇ ਉਹ ਵੀਰ ਲਈ ਆ ਜਿਨ੍ਹਾਂ ਨੇ ਇਹ ਪੁੱਛਿਆ ਸੀ ਕਿ ਹਾਂਜੀ ਇੰਜਣ ਦੇ ਖਰਚਾ ਕਿੱਦਾਂ ਵੱਧ ਜਾਂਦਾ, 2-3000 ਦਾ ਫਰਕ ਕਾਹਦਾ ਦੱਸਦੇ ਹੁੰਦੇ ਹੋ। ਇਹਦੇ ਨਾਲ ਕੀ ਆ ਕਿ ਹਾਂਜੀ ਤੁਹਾਡਾ 10000 'ਚ ਵੀ ਸਰ ਜਾਂਦਾ, 10 ਤੋਂ ਉੱਪਰ ਵੀ ਲੱਗ ਜਾਂਦਾ ਤੇ 10 ਤੋਂ ਥੱਲੇ ਕਿਵੇਂ ਰਹਿੰਦਾ ਇੰਜਣ। ਇਹ ਉਹਦੇ 'ਤੇ ਆ ਕਿ ਹਾਂਜੀ ਜੇਕਰ ਤੁਹਾਡਾ ਸਪੇਅਰ ਪਾਰਟ ਬਚਦਾ ਤਾਂ ਉਨਾ ਹੀ ਤੁਹਾਡਾ ਖਰਚਾ ਘੱਟ ਆ ਜਾਣਾ, ਜਿੰਨਾ ਤੁਹਾਡਾ ਸਪੇਅਰ ਪਾਰਟ ਵਧੂਗਾ ਖਰਚਾ ਉਨਾ ਹੀ ਵੱਧ ਜਾਣਾ। ਜਿਵੇਂ ਹੁਣ ਤੁਸੀਂ ਆਹ ਦੇਖ ਰਹੇ ਹੋ ਕਿ ਹਾਂਜੀ ਇਹਦੇ ਵਿੱਚ ਤੁਹਾਡਾ ਖਰਚਾ ਕਿਉਂ ਵਧਿਆ, ਕਿਉਂਕਿ ਇਹਦੇ ਵਿੱਚ 2600 ਦੇ ਕਰੀਬ ਤਾਂ ਇਹਦੀ ਲਿਸਟ ਆ ਰੋਡ ਦੀ ਤੇ ਉਹ ਤੋਂ ਬਾਅਦ ਫਿਰ ਖਰਾਦੀ ਇਹਦੀ ਲੇਬਰ ਵਗੈਰਾ ਹੋ ਗਈ। ਠੀਕ ਹੈ ਨਾ ਜੀ ਗੱਲ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ। ਨਿੰਮਾ ਵੋਲਟ ਖੰਨਾ। ਇੱਦਾਂ ਹੀ ਆਪਾਂ ਛੋਟੀਆਂ ਹੋਰ ਵੀਡੀਓ ਪਾਉਂਦੇ ਰਹਾਂਗੇ। ਸ਼ੇਅਰ ਜ਼ਰੂਰ ਕਰਿਓ, ਭੁੱਲਿਓ ਨਾ। ਜਿਹੜੇ ਵੀਰ ਭਰਾ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੋਰ ਦੱਸਿਓ ਕਿਹੜੇ ਟੌਪਿਕ 'ਤੇ ਵੀਡੀਓ ਪਾਈਏ। ਧੰਨਵਾਦ ਜੀ।